ਦੇਖਿਆ ਆਪਣੇ ਵਿਆਹ ਲਈ ਆਪਣੇ ਮੰਮੀ ਪਾਪਾ ਦਾ ਹੱਥ ਫੜ ਕੇ ਕਿੰਨੇ ਕਦਮ ਚੱਲ ਰਿਹਾ ਅਤੇ ਉਹਨਾਂ ਦੇ ਰਿਸ਼ਤੇਦਾਰ ਕਿੰਨੇ ਫਰਕ ਨਾਲ ਚੱਲ ਰਹੇ ਹੈ, ਗਿਣੇ ਉਹਨਾਂ ਦੇ ਕਦਮ ਨਹੀਂ ਗਿਣੇ, ਤਾਂ ਆਓ ਦੇਖਦੇ ਹਾਂ ਕਿੰਨੇ ਕਦਮ ਚੱਲੇ। ਹਾਂਜੀ, ਅੱਜ ਆਪਾਂ ਚੈਪਟਰ ਨੰਬਰ 2 ਹੋਲ ਨੰਬਰ ਮਤਲਬ ਪੂਰਨ ਸੰਖਿਆਵਾਂ ਦਾ ਐਕਸਰਸਾਈਜ਼ ਨੰਬਰ 2.1 ਦਾ ਕੁਐਸਚਨ ਕਰਨਾ। ਹੁਣ ਕੁਐਸਚਨ ਕੀ ਹੈ? ਡਰਾਅ ਔਨ ਏ ਨੰਬਰ ਲਾਈਨ, ਮਤਲਬ ਸੰਖਿਆ ਰੇਖਾ ਤੇ ਇੱਕ ਨੰਬਰ ਨੂੰ ਦਿਖਾਉਣਾ। ਉਹ ਨੰਬਰ ਦਿੱਤੇ ਆ, ਉਹਨਾਂ ਵਿੱਚ ਕਿਹੜਾ ਸਾਈਨ ਪਾਇਆ? ਮਲਟੀਪਲਾਈ ਦਾ। ਹੁਣ ਆਪਾਂ ਇੱਕ ਸੰਖਿਆ ਰੇਖਾ ਨੰਬਰ ਲਾਈਨ ਦੇ ਉੱਪਰ ਦਿਖਾਉਣਾ। ਪਹਿਲਾਂ ਆਪਾਂ ਕੀਤੀ ਸੀ ਕਿ ਨੰਬਰ ਲਾਈਨ ਜਾਂ ਸੰਖਿਆ ਰੇਖਾ ਕਿਹਨੂੰ ਕਹਿੰਦੇ ਆ, ਕਿਹਨੂੰ ਕਹਿੰਦੇ ਸੀ? ਉਹ ਲਾਈਨ ਜਿਹਦੇ ਉੱਪਰ ਕੀ ਲਿਖੇ ਹੁੰਦੇ ਆ, ਅੱਖਰ ਦਾ ਪੰਜਾਬੀ ਦੇ ਪੂਰਾ ਐਂਡਿੰਗ ਕਹਿੰਦੇ ਆ, ਇੰਗਲਿਸ਼ ਦੇ ਏ ਬੀ ਸੀ ਨੂੰ ਲੈਟਰਸ ਕਹਿੰਦੇ ਆ, ਮੈਥ ਦੇ ਜਿਹੜੇ ਹੁੰਦੇ ਉਹਨੂੰ ਨੰਬਰ ਕਹਿੰਦੇ ਆ, ਕੀ ਕਹਿੰਦੇ ਆ? ਨੰਬਰ। ਤਾਂ ਆਪਾਂ ਉਹ ਲਾਈਨ ਜਿਹਦੇ ਉੱਪਰ ਨੰਬਰ ਲਿਖੇ ਹੋਣ ਉਹਨੂੰ ਨੰਬਰ ਲਾਈਨ ਜਾਂ ਸੰਖਿਆ ਰੇਖਾ ਕਹਿੰਦੇ ਆ। ਨਾਮ ਤੋਂ ਹੀ ਲਿਖਣਾ ਪਿਆ ਸੰਖਿਆ ਰੇਖਾ, ਸਮਝ ਲੱਗ ਗਈ? ਹੁਣ ਅੱਗੇ ਆਪਾਂ ਸੰਖਿਆ ਰੇਖਾ ਦੇ ਕਿਹੜੇ ਕਿਹੜੇ ਦਿਖਾਏ ਸੀ? ਪਲੱਸ ਵਾਲਾ ਦਿਖਾਇਆ ਸੀ ਨਾ, 2+5 ਪਲੱਸ ਵਾਲਾ ਦਿਖਾਇਆ ਸੀ, ਯਾਰ ਦਿਖਾਇਆ ਸੀ ਮਾਈਨਸ ਵਾਲਾ। ਹੁਣ ਆਪਾਂ ਮਲਟੀਪਲਾਈ ਵਾਲਾ ਦੱਸੋ, ਠੀਕ ਹੈ ਜੀ? ਉਵੇਂ ਸਭ ਤੋਂ ਪਹਿਲਾਂ ਇੱਕ ਕੀ ਬਣਾ ਲੈਣੀ ਹੈ? ਲਾਈਨ। ਲਾਈਨ ਦੇ ਦੋਵੇਂ ਪਾਸੇ ਐਰੋ ਲਾਉਣਾ। ਐਰੋ ਦਾ ਮਤਲਬ ਹੁੰਦਾ ਕਿ ਲਾਈਨ ਹਲੇ ਵੀ ਅੱਗੇ ਲੰਬੀ ਹੈ ਦੋਵੇਂ ਪਾਸੇ। ਪਰ ਆਪਾਂ ਕਿੱਥੋਂ ਤੀਕਰ ਲਾਈਨ ਬਣਾਈ ਚੱਲੀ ਹੈ? ਇੱਥੇ ਲਾਈਨ ਖਿੱਚ ਸਕਦੇ ਹਾਂ? ਇੱਕ, ਦੋ, ਤਿੰਨ, ਚਾਰ, ਪੰਜ, ਆ ਮੇਰੇ
ਮੇਰੀ ਟੀਮ ਤੇ ਸਲਾਮ ਦਿਓ। ਕਿੰਨੀਆਂ ਡਾਲਰ ਸਲਾਮ ਕਮਾਨੀਆਂ? ਜਿਹੜਾ ਪਹਿਲਾ ਨੰਬਰ ਹੈ ਇਸਦਾ ਮਤਲਬ ਓਨੀਆਂ ਟੋਟਲ ਸਲਾਮਾਂ ਲਾਣੀਆਂ। ਸਲਾਮ ਕਿੰਨੀ ਲੰਬੀ ਹੋਣੀ ਚਾਹੀਦੀ ਹੈ? ਉਹਦੇ ਵਿੱਚ ਕਿੰਨੇ ਹਿੱਸੇ ਹੋਣੇ ਚਾਹੀਦੇ ਆ? ਪੰਜ, ਜਿਹੜਾ ਪਿੱਛੇ ਨੰਬਰ। ਹੁਣ ਅਗਲੀ ਸਲਾਮ ਲਿਖਣੀ ਸ਼ੁਰੂ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਆਹ ਇੱਥੋਂ ਤੱਕ ਦੂਜੀ ਸਲਾਮ ਹੋ ਗਈ। ਕਿੱਥੇ ਪਹੁੰਚ ਗਏ ਆਪਾਂ? ਪਹਿਲੀ ਸਲਾਮ, ਫਿਰ ਦੋ ਘਰ ਛੱਡਦੇ,